Battle Messiah. Sag der Rasse auf was Gunther. Inna lillahi wa inna ilaihi raji'un. ਸਾਰੇ ਦਿਆੜ ਲਾਸ਼ਾਂ ਚਾ ਚਾ ਕੇ ਥੱਕ ਗਿਆ ਹੋਸੀ ਹੁਸੈਨ ਬਜ਼ੁਰਗ ਜਾ ਕੇ ਇੱਕ ਵੈਨ ਪੜਦੇ ਆ ਤੁਹਾਡੇ ਮਾਤਾ ਵਾਸਤੇ ਮੈਂ ਵੈਨ ਪੜਾ ਉਹ ਪੜਦੇ ਆ ਮਜ਼ਲੂਮੀ ਦੇ ਦਰਜਾਤ ਸੱਪੇ ਮੇਰੇ ਪੀਰ ਹੁਸੈਨ ਤੇ ਮੁੱਕ ਗਏ ਇਕਦਮ ਕੋ ਲਾਸ਼ਾਂ ਚੇਂਦੇ ਚੇਂਦੇ ਔਜ਼ਾਰ ਤਮਾਮੇ ਠੁੱਕ ਗਏ ਪੁੱਛਿਆ ਹਮੀਦ ਨੇ ਪਿਓ ਅਕਬਰ ਦਾ ਇਹ ਕੱਦ ਨੂਨ ਵਾਂਗੂ ਕਿਉਂ ਝੁੱਕ ਗਏ ਸ਼ਾਹ ਫਰਮਾਇਆ ਉਹ ਯਾਰ ਹਮੀਦਾ ਬਸ ਪੁੱਤਰ ਰਸੂਲ ਦਾ ਮੁੱਖ ਦੋ ਜਨਾਜ਼ੇ ਬਰਾਮਦ ਹੋ ਸਭ ਮੈਂ ਸੋਚਦਾ ਪਿਆ ਮੈਂ ਮਜ਼ਮੂਨ ਸ਼ੁਰੂ ਕਿੱਥੋਂ ਚੱਲ ਮੈਂ ਇੱਥੋਂ ਸ਼ੁਰੂ ਕਰਾਂ ਜਵਾਨ ਬੈਠੇ ਹੋ ਮਾਤਮੀ ਬੈਠੇ ਹੋ ਸੁਨੇ ਸ਼ੀਆ ਦਾ ਮਜਮਾ ਤਾਂ ਕਿ ਹਰ ਮੋਮਿਨ ਮਾਤਮ ਕਰ ਲਵੇ ਹਰ ਬੰਦਾ ਪੁਰਸਾ ਦੇ ਲਏ 28 ਰਜਬ ਬਤੂਲ ਨੇ ਪੁੱਤਰ ਵਤਨ ਛੱਡਿਆ ਹਜ਼ਰਤ ਅੱਬਾਸ ਦਾ ਇੱਕ ਪੁੱਤਰ ਹੈ ਜਿਸ ਦਾ ਨਾਮ ਹੈ ਅਬੈਦੁੱਲਾ ਵਫਾ ਦੀ ਸਤਰ ਫਰਮਾਇਆ ਅੱਬਾਸ ਅਬੈਦੁੱਲਾ ਤੂੰ ਲੈ ਆ ਇੰਜ ਹੱਥ ਬੰਨ ਕਰਦਾ ਬਾਬਾ ਮੈਂ ਨਾਲ ਨਹੀਂ ਮੰਗਣਾ ਅੱਬਾਸ ਪੁੱਤਰ ਦੇ ਗੱਲ ਚ ਬਈ ਪਾ ਕੇ ਉਮਰ ਬਣੀਨ ਦਾ ਪੁੱਤਰ ਉੱਚਾ ਰੁਨੇ ਰੋ ਕੇ ਸਜਦਾ ਤੇ ਸਾਰੀ ਜ਼ਿੰਦਗੀ ਮੈਂ ਗੁਲਾਮੀ ਕੀਤੀ ਹੈ ਸ਼ਬੀਰ ਦੀਆਂ ਬਹਿਣਾਂ ਦੀ ਮੇਰਾ ਲਾਲ ਜ਼ਹਰਾ ਦੀ ਹਵੇਲੀ ਚ ਵਾਅਦਾ ਕਰ ਅੱਜ ਤੋਂ ਬਾਅਦ ਤੂੰ ਗੁਲਾਮ ਹੈ ਅਕਬਰ ਦੀ ਬਹਿਣ ਸੁਗਰਾ ਮੇਰਾ ਲਾਲ ਮੇਰੇ ਨਾਲ ਜ਼ਹਰਾ ਦੀ ਹਵੇਲੀ ਚ ਵਾਅਦਾ ਕਰ ਤੇਰੇ ਜੀਨਿਆਂ ਅਕਬਰ ਦੀ ਭੈਣ ਰੋਵੇ ਨਾ ਬਾਬਾ ਮੈਂ ਕੋਸ਼ਿਸ਼ ਕਰ ਸਕਦਾ ਤੁਰ ਗਿਆ ਕਾਫਲਾ ਹਜ਼ਰਤ ਅੱਬਾਸ ਦੇ ਪੁੱਤਰ ਦਾ ਮਾਮੂਲ ਕਿਆ ਹੈ 10 ਸਾਲ ਦੀ ਉਮਰ ਨਾਮ ਅਬੈਦੁੱਲਾ ਸੁਬਹ ਦੀ ਨਮਾਜ਼ ਪੜ੍ਹ ਕੇ ਸ਼ਬੀਰ ਦੀ ਧੀ ਨੂੰ ਕਾਬਾ ਸਮਝ ਕੇ ਇੰਜ ਪਾਉਂਦਾ ਹਾ ਜਿਵੇਂ ਨਮਾਜ਼ੀ ਤਸ਼ੌਹੁਦ ਚ ਬੰਦਾ ਪਹਿਲੇ ਆ ਕੇ ਹੱਥ ਬੰਨ ਕੇ ਆਖਿਆ ਅਕਬਰ ਦੀ ਭੈਣ ਮੇਰੇ ਸਾਹਮਣੇ ਰੋਵੀ ਨਾ ਮੇਰੇ ਬਾਬਾ ਵਸੀਅਤ ਕਰ ਗਏ ਮੈਂ ਮਰਨ ਤੋਂ ਪਹਿਲੇ ਮਰ ਰੋਜ਼ਾਨਾ ਦਾ ਮਾਮੂਲ ਬਣ ਗਿਆ ਵਕਤ ਗੁਜ਼ਰਦਾ ਰਿਹਾ ਇੱਕ ਦੀਵਾਰ ਡਿੱਠਾ ਸੁਜੋ ਭੈਣ ਅਕਬਰ ਦੀ ਚਿਹਰੇ ਤੇ ਮੌਤ ਦੀ ਜ਼ਰਦੀ ਮੈਂ 17 ਸਮਝਾ ਲਈ ਆਉਂਦੇ ਸਾਲ ਤੱਕ ਰੋਸੇ ਜਨ ਸਮਝ ਆ ਗਈ ਜਦਾ ਮੌਤ ਦੀ ਜ਼ਰਦੀ ਡਿੱਠੀ ਤਾਂ ਹੱਥ ਬੰਨ ਕੇ ਆਦਾ ਭੈਣ ਅਕਬਰ ਦੀ ਮੈਂ ਤੁਹਾਡਾ ਨੌਕਰ ਹਾਂ ਅਗਰ ਇਜਾਜ਼ਤ ਹੋਵੇ ਇੱਕ ਤਜਵੀਜ਼ ਦੱਸਾਂ ਵੀਰਨ ਕੈਸੀ ਤਜਵੀਜ਼ ਫਰਮਾਇਆ ਇੰਜ ਕਰ ਫਿਰਾ ਅਲੀ ਅਕਬਰ ਦੇ ਨਾਂ ਖਤ ਲਿਖ ਦੇ ਮੈਂ ਉਸ ਰਸਤੇ ਤੇ ਵੈਸਾ ਜਿੱਥੋਂ ਪੂਰੀ ਦੁਨੀਆ ਚ ਹੁੰਦੇ ਨੇ ਰਸਤੇ ਜੁਦਾ ਮਦੀਨੇ ਤੋਂ 7 ਮੀਲ ਦਾ ਸਫ਼ਰ ਕੋਈ ਵੀ ਮੁਸਾਫਿਰ ਇਰਾਕ ਦਾ ਆਇਆ ਤੇਰਾ ਖਤ ਦੇ ਸਾਂ ਤੇਰੇ ਅਕਬਰ ਨੂੰ ਮਿਲ ਵੈਸੇ ਸਾਰੋ ਕੀ ਲਿਓ ਮੈਂ ਲਫਜ਼ਾ ਖਾਂ ਤੋਂ ਹੱਥ ਰੱਖਦਾ ਹੋਵੇਂ ਤੇ ਮਾਤਮ ਨਾ ਕਰੇ ਅੱਜ 10 ਮਹਰ ਮੇ ਜ਼ਹਰਾ ਦੀ ਅਧੀਆਂ ਦੇ ਉਜਰਨ ਦਾ ਦੇ ਨਹੀਂ ਸਕੀਨਾ ਦੀ ਯਤੀਮੀ ਵਾਲਾ ਦੇ ਨਹੀਂ ਤੇਰੇ ਤੇ ਵਾਜਬ ਹੈ ਯਾਰ ਅਗਲੀ ਸਤਰ ਤੇ ਹਰ ਮਾਤਮ ਮਾਤਮ ਕਰੇ ਕਿਬਲਾ ਮੁਕੱਦਮੀ ਜ਼ਾਕਰ ਲਫਜ਼ ਪੜਦੇ ਹੁੰਦੇ ਆ ਕਿ ਸ਼ਬੀਰ ਦੀ ਹਵੇਲੀ ਦੇ ਦਰਵਾਜ਼ਿਆਂ ਨੇ 40 ਔਰ 40 ਦਰਵਾਜ਼ੇ ਚ ਐਸਾ ਦਰਵਾਜ਼ਾ ਜਾਂ ਦੀਵਾਰ ਕੋਈ ਨਹੀਂ ਜਿਸ ਨਾਲ ਅਕਬਰ ਦੀ ਭੈਣ ਦੇ ਮੱਥੇ ਦਾ ਖੋਲ ਕੋਈ ਨਹੀਂ ਲਗਾਇਆ ਵਾਹ ਹੁਸੈਨ ਵਾਹ ਹੁਸੈਨ ਵਾਹ ਹੁਸੈਨ ਜਿਹੜੇ ਧੀਆਂ ਦੇ ਪਿਓ ਕਿਬਲਾ ਬੈਠੇ ਹੋਏ ਖਤ ਲਿਖਿਆ ਪੈਸ਼ਾਨੀ ਦੀ ਰਤਨਾ ਫਿਰਾ ਅਲੀ ਅਕਬਰ ਦੇ ਨਾਮ ਹਜ਼ਰਤ ਅੱਬਾਸ ਦਾ ਪੁੱਤਰ ਖਤ ਚਾ ਕੇ ਉਸ ਚੁਰਸਤੇ ਤੇ 7 ਮੀਲ ਆ ਕੇ ਖੜ ਗਏ ਉਲਮਾ ਲਿਖਿਆ ਸੁਬਹ ਦਾ ਖੜਦਾ ਮਗਰਬ ਦੀਆਂ ਅਜ਼ਾਨਾਂ ਮਿਲ ਜਾਵੇ ਨਾ ਗਰਮੀ ਹੋਵੇ ਆ ਸਾਰੀ ਦੀਵਾਰ ਇੰਤਜ਼ਾਰ ਕਸਦ ਨਹੀਂ ਆਉਂਦਾ ਰੋਜ਼ਾਨਾ ਮਾਮੂਲ ਬਣ ਗਿਆ ਤਵਹੀਦ ਖਤਮ ਨਹੀਂ ਜਿਸ ਨੀਅਤ ਤੇ ਆਇਆ ਇਹਨਾਂ ਜੋ 10 ਮੀਲ ਅਕਬਰ ਦੇ ਗਰੀਬ ਪਿਓ ਨੂੰ ਰੋਣੇ ਤੇ ਜ਼ਹਰਾ ਨੂੰ ਪੁਰਸਦੇ ਨੇ ਉਹ ਹਰ ਮਾਤਮੀ ਸਤਰ ਤੇ ਮਾਤਮ ਜ਼ਰੂਰ ਕਰਿਆ ਮਾਤਮੀ ਉਹ ਚੜ ਪਿਆ ਮੁਹਰਮ ਦਾ ਚੰਨ ਪਹਿਲੀ
ਪਹਿਲੀ ਮੁਹਰਮ ਹੋਈ ਹੈ ਹਜ਼ਰਤ ਅਬੈਦੁੱਲਾ ਜਦਾ ਜ਼ਹਰਾ ਦੀ ਹਵੇਲੀ ਚ ਆਏ ਨੇ ਅਕਬਰ ਦੀ ਭੈਣ ਦੇ ਵਾਲ ਖਲੋਏ ਨੇ ਬੀਬੀ ਜ਼ਮੀਨ ਤੇ ਲੇਟੇ ਹੋਏ ਨੇ ਮਾਤਮ ਕਰਕੇ ਅਬੈਦੁੱਲਾ ਦਾ ਬੀਬੀ ਤੂੰ ਕਿਆਮਤ ਨਹੀਂ ਆ ਗਈ ਬੀਬੀ ਮਾਤਮ ਕਰਕੇ ਫਰਮਾਇਆ ਅਬੈਦੁੱਲਾ ਰਾਤੀ ਖਾਦ ਵਿਖਾਈ ਖੂਨ ਦਾ ਦਰਿਆ ਮੇਰੇ ਅਕਬਰ ਨੇ ਬਰਸ਼ ਲਗ ਗਈ ਵਾਹ ਹੁਸੈਨ ਵਾਹ ਹੁਸੈਨ ਮਾਤਮ ਸਵਾਬ ਹੈ ਸਾਰੇ ਮਾਤਮ ਕਰਕੇ ਰੋ ਰਿਹਾ ਜ਼ਿੰਦਗੀ ਦਾ ਕੋਈ ਪਤਾ ਨਹੀਂ ਫਰਮਾਇਆ ਖੂਨ ਦਾ ਦਰਿਆ ਮੇਰੇ ਅਕਬਰ ਨੇ ਬਰਸ਼ ਲਗ ਗਈ ਮੇਰੇ ਕਾਸਮ ਦੀ ਲਾਸ਼ ਤੇ ਘੋੜੇ ਭੱਜ ਗਏ ਨੇ ਮੇਰਾ ਗਰੀਬ ਪਿਓ ਕੁਸਦਾ ਮੇਰੇ ਸੱਜਣਾ ਤੋਂ ਖੈਰ ਕੋਈ ਸੱਤ ਸਾਲ ਦੀ ਹੁਸੈਨ ਦੀ ਜ਼ੈਫਾ ਦੀ ਮੈਂ ਪੜ ਲਿਆ ਤੂੰ ਸੁਣ ਅਲੀ ਅਕਬਰ ਦੀ ਸੱਤ ਸਾਲ ਦੀ ਜ਼ੈਫਾ ਦੀ ਫਿਰ ਤੜਪੀਏ ਰੋ ਕੇ ਫਰਮਾਇਆ ਅੱਜ ਖਤ ਲੈ ਕੇ ਤੈਨੇ ਮੰਗਣਾ ਅੱਜ ਖਤ ਲੈ ਕੇ ਮੈਂ ਵੈਸ ਸਤਾਰਾਂ ਤਾਈਆਂ ਨਾ ਰਲਾ ਕੇ ਅਕਬਰ ਦੀ ਪਰਦੇ ਚ ਸੱਤ ਮੀਲ ਦਾ ਸਫ਼ਰ ਕੀਤਾ ਚੁਰਸਤੇ ਤੇ ਆ ਕੇ ਇੱਕ ਪਰਦਾ ਬਣ ਗਿਆ ਪਰਦੇ ਦੇ ਅੰਦਰੋਂ ਭੈਣ ਅਲੀ ਅਕਬਰ ਦੀ ਬਹਿ ਗਏ ਪਰਦੇ ਦੇ ਬਾਹਰੋਂ ਦਾਈਆਂ ਖੜ ਗਈਆਂ ਸਾਰੀ ਦੀਵਾਰ ਗੁਜ਼ਰੀ ਕਾਫਲਾ ਕੋਈ ਕਾਸਦ ਨਹੀਂ ਆਇਆ ਉਲਮਾ ਲਿਖੇ ਸੱਤ ਗੁਜ਼ਰੀ ਅੱਠ ਮੁਹਰਮ ਦਾ ਦਿਨ ਚੜ ਗਏ ਘਰ ਤੱਕ ਰੋਸੇ ਉਸ ਨੇ ਸ਼ੀਆ ਉਲਾਦ ਦੇ ਪਿਓ ਬੈਠੇ ਮਾਤਮਿਓ ਜਦਾਂ ਅੱਠ ਮੁਹਰਮ ਦਾ ਦਿਨ ਚੜਿਆ ਭੈਣ ਅਕਬਰ ਦੀ ਤੜਪੀ ਦਾਈ ਅੱਜ ਤੋਂ ਬਾਅਦ ਮੈਂ ਨਹੀਂ ਆਉਣਾ ਮੈਂ ਕੋਈ ਸਫਰਾਂ ਦੇ ਠਾ ਦੀ ਹਾਂ ਆਪੇ ਅਕਬਰ ਨਾਲ ਮੇਰੀਆਂ ਮਹਿਸ਼ਰ ਨੂੰ ਮੁਲਾਕਾਤਾਂ ਹੋ ਸਨ ਮੇਰੇ ਪੈਰਾਂ ਦੀਆਂ ਤਲੀਆਂ ਫਟ ਗਈਆਂ ਮੈਂ ਨਾ ਸਾ ਸਤਰਾ ਤੇ ਬੀਬੀ ਕਦਮ ਚਾਏ ਇੱਕ ਦਾਈ ਕਦਮਾਂ ਤੇ ਹੱਥ ਲਾ ਕਦੀ ਰੁਕ ਜਾ ਆਓ ਵੇ ਕੋਈ ਨਾਕਾ ਸਵਾਰ ਡਾਚੀ ਭਜਾਏ ਜਾਂ ਨਹੀਂ ਹੋ ਸਕਦੇ ਮਤਾ ਇਰਾਕ ਦਾ ਮੁਸਾਫਰ ਹੋਵੇ ਟੁਰਦੀ ਹੋ ਵੱਲਾਈ ਅਭੀ ਜਲਦੀ ਕਰ ਰਿਸ਼ਤੇ ਤੇ ਠਹਿਰ ਜਾ ਮਤਾ ਮੇਰੇ ਫਿਰਾ ਅਕਬਰ ਨੂੰ ਖਤ ਪਹੁੰਚ ਜਾਵੇ ਤਾਈ ਇੰਜ ਮੱਥੇ ਤੇ ਹੱਥ ਲਾ ਕੇ ਵੀ ਬੰਦਾ ਖੁਦਾ ਰੁਕ ਜਾ ਤੈਨੂੰ ਸਦਨ ਅਲੀ ਹੁਸੈਨ ਦੀ ਧੀ ਆਈ ਵਾਹ ਹੁਸੈਨ ਵਾਹ ਹੁਸੈਨ ਵਾਹ ਹੁਸੈਨ ਮਾਤਮ ਸਵਾ ਸਾਰੇ ਮਾਤਮ ਕਰਕੇ ਯਾਰ ਰੋਵੇ ਅੱਜ ਸ਼ਰਮਾ ਕੇ ਕੋਈ ਮਨ ਨਾ ਰੋਵੇ ਫਰਮਾਇਆ ਤੈਨੂੰ ਸਦਨ ਅਲੀ ਅਕਬਰ ਦੀ ਭੈਣ ਲਈ ਅਕਬਰ ਦੀ ਭੈਣ ਦਾ ਨਾਮ ਆਏ ਨਾ ਕਾ ਸਵਾਰ ਮਿੱਟੀ ਤੇ ਛਣੇ ਬੇਟਾ ਲਾ ਕੋਈ ਏਡੀ ਗੁਰਬਤ ਜੰਗਲ ਖੁਜਾ ਹੁਸੈਨ ਦੀ ਧੀ ਖੁਜਾ ਇਹ ਪਰਦੇ ਦੇ ਪਾਰੋਂ ਆ ਕੇ ਨਾ ਕਾ ਸਵਾਰ ਰੁਕੇ ਹੱਥ ਦਾ ਇਸ਼ਾਰਾ ਕਰ ਕਹਿੰਦਾ ਬੀਬੀ ਕੋ ਕਿਆਮਤ ਨਹੀਂ ਆ ਗਈ ਬੀਬੀ ਜੰਗਲ ਖੁਜਾ ਤੁਸਾਂ ਖੁਜਾ ਫਰਮਾਇਆ ਸਾਨੂੰ ਉਮਤ ਗਰੀਬ ਕਰ ਛੱਡੇ ਸਾਨੂੰ ਮੁਸਲਮਾਨ ਉਜਾੜ ਛੱਡੇ ਮੇਰਾ ਬਾਬਾ ਇਰਾਕ ਗਿਆ ਕੱਲਾ ਨਹੀਂ ਭੈਣਾ ਨਾਲ ਸ਼ਰਮਾ ਨਹੀਂ ਯਾਰ ਸ਼ਰਮਾ ਨਹੀਂ ਮਾਤਮ ਸਵਾਬ ਹੈ ਕੱਲਾ ਨਹੀਂ ਧੀਆਂ ਨਾਲ ਇਸ ਮੈਂ ਵਤਨ ਤੇ ਕੱਲੀ ਰਹਿ ਗਈ ਹਾਂ ਮੇਰਾ ਫਿਰਾ ਅਕਬਰ ਉਸ ਕਾਫਲੇ ਦੇ ਨਾਲ ਹੈ ਫਿਰਾ ਦੇ ਵਾਸਤੇ ਖਤ ਲਿਖੀ ਪਈ ਹਾਂ ਅਗਲੀ ਸਤਰ ਤੇ ਮੈਂ ਪਿੰਡਾਂ ਵਿੱਚ ਦੁਆ ਪੇ ਮੰਗਦਾ ਸ਼ਲ ਸ਼ੀਆ ਬੰਦਾ ਨਾ ਹੋਵੇ ਜਿਹਨੂੰ ਇੱਥੇ ਹੁਸੈਨ ਹੋਵੇ ਤੇ ਬੰਦੇ ਦਾ ਹੱਥ ਮਾਤਮ ਵਾਸਤੇ ਅਗਲੀ ਸਤਰ ਦੇ ਨਾ ਉੱਠੇ ਬੀਬੀ ਫਰਮਾਇਆ ਖਤ ਚਾਹੀਦੀਆਂ ਲੈ ਕੇ ਵੰਜਣ ਵਾਲਾ ਕੋਈ ਨਹੀਂ ਆਦਾ ਬੀਬੀ ਮੈਂ ਇਰਾਕ ਦਾ ਰਹਿਣਾ ਬੀਬੀ ਮੈਂ ਲੈ ਲੈਣਾ ਸ਼ਮਲੀਆ ਦਾ ਖਤ ਬਹਿ ਰਿਹਾ ਹੈ ਕੱਲਾ ਖਤ ਨਹੀਂ ਨਾਲ ਅਸਗਰ ਦੇ ਨਿੱਕੇ ਨਿੱਕੇ ਚੋਲੇ ਵੀ ਆਏਗਾ ਰੋਕਿਆ ਦੀ ਹੱਥ ਨਾਲ ਅਸਗਰ ਦੇ ਚੋਲੇ ਭਰੇ ਦੀ ਰਹੀਆਂ ਵਾਹ ਹੁਸੈਨ ਵਾਹ ਹੁਸੈਨ ਵਾਹ ਹੁਸੈਨ ਫੁਰਸਤ ਬੋਲੋ ਅੱਲਮਾਨ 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 ਬਰਦਾਸ਼ਤ ਕਰਨਾ ਔਖਾ ਅਗਲੀਆਂ ਸਤਰਾਂ ਬਰਦਾਸ਼ਤ ਹੋ ਅਗਲੀ ਸਤਰ ਪੜਾ ਗੁਰਬਤੀ ਅਗਰ ਹਰ ਜਵਾਨ ਮਾਤਮ ਕਰੋ ਤਾਂ ਗੁਰਬਤੀ ਸਤਰ ਪੜਾ ਐ ਮੇਰੇ ਸਾਹਮਣੇ ਫਤੂਲ ਦੇ ਪੁੱਤਰ ਦੀ ਕਬਰ ਮੈਂ ਝੂਠ ਬੋਲਾਂ ਮੈਨੂੰ ਮੁਹੰਮਦ ਦੀ ਧੀ ਕੋੜਾ ਕਰਕੇ ਮੈਂ ਮਰਤ ਲਾ ਦੇਵੇ ਮੇਰੀ ਪੂਰੀ ਜ਼ਾਕਰੀ ਜੋ ਜਵਾਨੋ ਹੋ ਮੇਰੀਆਂ ਮਾਮਾ ਭੈਣਾ ਮੇਰੀ ਪੂਰੀ ਜ਼ਾਕਰੀ ਚਲੀ ਅਕਬਰ ਦੀ ਭੈਣ ਦੀ ਗਰੀਬੀ ਦੀ ਏਡੀ ਸਤਰ ਨਾ ਹੈ ਨਾ ਮੈਂ ਤੇਰੇ ਰਵਾਨ ਵਾਸਤੇ ਫਰਸ਼ ਕਰਾਂ ਤੂੰ ਮਾਤਮ ਨਾ ਕਰੇ ਤੇਰਾ ਆਪਣਾ ਨਸੀਬ ਹੈ ਯਮਨੀ ਆਦਾ ਜਦ ਚੋਲੇ ਬਾਹਰ ਆਏ ਨੇ ਮੈਂ ਹੱਥ ਨਹੀਂ ਲਾਇਆ ਮੈਂ ਕਿਹਾ ਮੈਂ ਤਾਂ ਮੈਂ ਹੱਥ ਲਾਵਾਂ ਇਹ ਉਹ ਹਿਣ ਜਿਸ ਨਾਲ ਅਕਬਰ ਦੀ ਭੈਣ ਦੇ ਹੱਥ ਲੱਗੇ ਹੋਏ ਨੇ ਅਗਲੀ ਸਤਰ ਬੜੀ ਔਖੀ ਹੈ ਮਾਤਮ ਸਵਾਬ ਹੈ ਯਮਨੀ ਆਦਾ ਮੈਂ ਹੱਥ ਨਹੀਂ ਲਾਇਆ ਯਮਨੀ ਅਪਾ ਲਾਈਏ ਅਸਗਰ ਦੇ ਚੋਲੇ ਹੁਸੈਨ ਦੀ ਧੀ ਦਾ ਖਾਤਮ ਇੰਜ ਚਾਹ ਕੇ ਯਮਨੀ ਚਾਰ ਕਦਮ ਚਾਏ ਨੇ ਮਾਤਮੀ ਹੈ ਨਾ ਤੇ ਮਾਤਮ ਕਰੇ ਪਿੱਛੋਂ ਆਵਾਜ਼ ਆਈ ਬੰਦਾ ਖੁਦਾ ਰੁਕ ਜਾ ਮੈਂ ਉਹਦੀ ਧੀ ਹਾਂ ਜਿਸ ਨਾਨੇ ਦਾ ਇਹਸਾਨ ਨਹੀਂ ਰੱਖਿਆ
मैं मातम सारे करे है, मैं तेरे खत दी उजरत देवा। बीबी कैसी उजरत? जमनिया ते शला आसमान ढह जावेगा, शला जमीन फट जावेगा। मैं अकबर की बहन की खुरबत ना देखा, जमनिया ते अकबर की बहन कंडा विच तोरन होने शुरू की तने रोजा दी ए चाल है मेरे। जमनी खत लेके खत की तहरीर पढ़नी है, आगे जमनी खत ले आए, सफर शुरू किया। बस सारो किया लियो हक एज बनता है जो तुसा रो पाए, जेडे नहीं रोने उन्होंने वास्ते अगलिया सत्रह पढ़ना। यमनी खत जाके नौ मुहर्रम गुजरा यमनी सफर च, दा मुहर्रम की सुबह गुजरी यमनी सफर च। इया टाइम हाई जेडे टाइम हुण तुसा बह के रोंदे पए हो, जेडा शबीर टिब्बे नाल बह के आधा बैठा हा मेरा अल्लाह मैं हुसैन करी। वाह हुसैन, वाह हुसैन, वाह हुसैन, वाह हुसैन, वाह हुसैन। मैं अदा तुसा बर्दाश्त नहीं करनी, सतर एडी औखी बर्दाश्त कर मातमी तोड़े है। इतने हुसैन की कबर, इतने बतूल का पुत्र वस नहीं। मेरे जीवकार बड़ा सोहना ऐलान किया है, मैं दोबारा ऐलान पे करता हजरात, एक जरूरी ऐलान सुनो। थोड़ी देर बाद मुहम्मद के निके पुत्र हुसैन का जनाजा होना है। जरा बंदा शरीक होना चाहता है मोहम्मद की शक्ल लेना जनाजा भी है। मैं लक्ष्य कर रहा हूं हजरात, एक जरूरी ऐलान सुनो। ऐ सारे पीछ थोड़ी देर बाद बतूल के निके पुत्र हुसैन का जनाजा होगा। तेरा शरीक होना चाहता है मोहम्मद के पुत्र के जनाजे। जवान होना गर्मी नहीं थपियां ली दियां धियां नहीं थपियां। मैं डरदा खलोता जवान बर्दाश्त घट कर सारा लफज औखा। उस वेले यमनी पहुंचा है जदा पुत्र मरा के आगा बैठा हा ना मैं गरीब हाँ, मेरे छुड़ा कोई नहीं। जख्मी सर जा कह सुबह का बेटा पिया होना है। यमनी चार कदम हटा कह दे तू कोई हुसैन है? गरीब अदा मैं हाँ, अदा मैं ना मरूंगा। गरीब आता क्यों नहीं मनना? आता जिस भेजे है वो साहब के हाँ मेरा पापा फिरोजा दे दखतों से और दे नाल एक भीरा हो सी गासी एक पुत्र हो सी अली अकबर। ना तेरा गासी है ना तेरा अकबर है। मैं बड़ी देर तो वेटा पिया जिन्हा तेल करता है तेरा तमाचा मार रही है तेरे छुड़ाने का कोई नहीं। मैं की नहीं मनना शबीर फरमाया अकबर थोड़ा जा हौसला
हौसला ते मैनु फला खा मैनु फला के बयान करा हौसला मैं पढ़नी है खत की तहरीर बर्दाश्त औखी है पिनाल जिन्ने अली और वली अल्लाह पढ़ने वाले बैठे हो हर बंदा मातम करे मैं तहरीर पढ़ा गई बहन सात साल की ज़ईफ बहन ने 18 साल के जवान पीरान खत लिखे मैं लफ्ज़ा क्या तुम समझे नहीं बहन सात साल की ज़ईफ है पीरा 18 साल का करियर जवान है मैं तहरीर पढ़नी है तेरे के वाजब अली और वली अल्लाह पढ़ने वाले बंदे मातम करे पढ़ा तहरीर की बला सारे मातम करे जदा शबीर आखे ना करबला की हर लाश तड़पी हर पैसो आवाज ओ शमनी भोल नहीं पुत्रा मोया हुसैनी अलिया उम्मत गरीब खर्च दिया यमनी के जिस्म ते कमली आई है एज हाथ बन कदम मन गया हुसैन तू है लेकिन मां ते जख्मी पहलू का वास्ते ही बस इतना दस दे पुत्र किथे आई है जिन्हें शादी करनी आई है वाह हुसैन वाह हुसैन क्या बात है यार समझ गया वाह हुसैन दी राजी हो जवान पुत्रा ने प्यों समझना चाहिए है ना कितना रो सकते बर्दाश्त न कर सकते पुत्र किथे है जिनकी शादी गरीब नहीं फरमाया जो मारे गए आवाज में थमे नहीं फरमाया गरीब आ तेन ओ पुत्र मिलावा सारे की अलपना तहरीर खाती कर से सारे मातम एंड हाथ रखो उठे आए ने जिता मैं अदब नाल पढ़सा उठे आए ने जिता बड़े अमन दे नाल मोहम्मद दा पुत्र सुता पिया यमनी आ देख मेरा अकबर है मुसलमाना मेरे अकबर नु इंज करता है मतलब मेरे अकबर हुसैन दे यूसुफ आखो दी गरीब दा जमनी हट जा हुण मैं जाना मेरा पुत्र जाने मैं खत सुनाना है अपनी धी दा अपने पुत्र नु मैं पढूंगा जवानों खत जेड़े बहनों दे फिरा हो तुसा कर ले सारे माता खत दी तहरीर रे है पहली सतर ते सलाम आस सलाम तो बाद लिखिया अकबर तेरा वादा ते सतवीं दा हा गुजर गया है अगलिया सतर ते मातम सारे करे अकबर मैं तेरी अल्लाह रासन भायना अकबर मैं तेरी मजलूमा भायना अकबर मैं तेरी बीमार भायना अकबर मैं तेरी जीफा भायना अकबर अथावी रजम तो पुरिया मैं चुप करके बैठी रही हाँ अकबर मेरी माँ लैला पुरी मैं चुप करके बैठी रही हाँ अकबर मेरी माँ रबाब पुरी मैं चुप करके बैठी रही हाँ अकबर मेरा चाचा गाजी पुरिया मैं चुप करके बैठी रही हाँ अकबर तो गाने बनाल हुसन मैं चुप कर गई हाँ अकबर तो शहर बाल हुसन मैं चुप कर गई हाँ अकबर तो बल्लू बदाल हुसन मैं चुप कर गई हाँ अकबर हे कारमानी अकबर मैं मैशर जिरोनी अकबर मैं जन्नत जिरोनी अकबर मैं पाती के सामने रवि गहरा रमान अकबर जब नान की अगलिया जब पल के मैं चराग जलावन नाने की कबर में जा दिया ना उस वेले फैना अपने अपने पिरा हाल में रोगने मैं लखड़ी पढ़ा अरे पहले आख्या की बीबी फरमाया मैं बर्दाश्त कर गई हाँ ये अरमान सुगरा नहीं भूल सकती जब भैन अपने अपने बिरा खान लगे एक भैन आदि ने अपने अपने बिरा लुका लगे और बिरा का बोली सुगरा पी जाती है वाह हुसैन वाह हुसैन वाह हुसैन वाह हुसैन वाह हुसैन पढ़ा मैं उठिया गरीब अकबर की लाश था उबे दी हवा उबे
सज्जे दिया जुल्फा खबे जरा थक नहीं पिया खबे दिया जुल्फा सज्जे जरा होन भी नहीं थकिया लफ्ज आखा मातमियो दाढ़ी ते अकबर ते असगर का खून लगो है भेन दे खैमे दे बाहर आके गरीब इन नमा दी ऐत पड़ी जहरा दी धी तलिया टोके उठे अमा फिजा अमा लहजा मेरे नामे रही पता कर ना मेरे हुसैन नु कह रो है फिजा दरवाजे ते आके दिखे ते गरीब दे आबरू कटे हो ए तलवार चा के दी हुसैन बहन पिया दी एक बारी पियो वाली जंग दिखा गरीब तरफ कहता दर्दा मारी नु आख जिन्हां नु लड़न दी लोड़ आई ओना नु लड़न नहीं दिता हुण मैं लड़ा अच्छा बहन अंदर सदी अगला जुमला मेरिया बहन वास्ते ते मामा वास्ते जुमला अगला जुमला मेरिया मामा बहन ज्यादा तोड़े तो समझे सब कायनात च निगाह मार अल्लाह बहन ते भीरा ते रिश्ते च कोई एडी मोहब्बत रखी है ना कोई एडा नाजुक रिश्ता है बहन ते भीरा दा कि पहला दूर ते शहर च बहन परनी होवे ना ते भीरा नाल तल्लुक ही ना होवे नाराज होवे बिल्कुल ही नाराज होवे ते बहन नु पता लगे तक अज तक सुनिया ही नहीं कि किसी बंदे फोन करके आखिया होवे जो भीरा मर गए ना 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 बंदे मना करते ने गरीब की बहन ही मरण वाला तो सी सिर्फ आखी हालत ना सके जरा पीछे आवाज आ रही हालत ना सके कोई बहन दे दिल से एदा खंजर चल जाए ना औलाद वा दी आपे आ जावे मेरा पेका पूरा भर दे हो मेरा ईता दे मन ला पेट्रोल दे पर बहन सत्तर कदम कुरान जनाजा पुरानी पोशाक पाके गरीब घोड़े दे कोल जीन पहले मौजूद गरीब औखे पहले कौन है एहसान लाने वाला पासे नालो आवाज आई मौला तेरे नौकर गाजी दी बहन परेशानी चुम क्या कल जुहर वेले ना मैं होने ना अकबर उसी गरीब नजीन फादे में वफा अपना सत्र वफा दी समझ ली सो सारे ये सत्र आखिए शबीर हाथ चा के भेन दे सर ते बैन तेरा शुक्रिया जल्दी ना भिरा दा हाथ हटा के दी नावे मौला तेरी बहन जैना दे तेरा मसाय पढ़ ला मैं तो दाई हूं मैं तो थोड़ी कनीज हूं शबीर आदा अल्लाह गवाह रहा ओनु भिरा सदेंदा रे ओ नौकर सदेंदा रे एनो भेण सदे ना कमी सदे बस मात मियां शबीर घोड़े दे कोल आए हर आलम दीन सतर नु लिखिया है महशर तक मोमन खून रोवे हुसैन दी इस आखरी हक्कल दा मल नहीं बने शबीर सज्जे खपे बिठा हद अज को इतना हो गया ना जेड़ा मेरे घोड़े ते चढ़ावे पासे नालो हाथ बदया चढ़ा मैं चढ़ावा गरीबा का कौन है बीबिया दी वारस दी लाश तीर लगे बचड़े दी लाश से घोड़े भज मैं हसन दी बेवा गरीबा ने तो मेरी अम्मा भर जाए मेरी माँ जहरा दी जा मैंने पहले गाजी गरीब कर गए मेरे घोड़े दी बाग छा
ਬੀਬੀ ਬਾਗ ਵਿੱਚੋਂ ਹੱਥ ਕੱਢੇ ਪਾਸੇ ਨਾਲੋਂ ਇੱਕ ਹੱਥ ਵਧਿਆ ਜਿਹੜੇ ਬਹਿਣਾ ਦੇ ਵੀਰਾ ਬੈਠੇ ਹਾਲੇ ਹਾਲੇ ਆਵਾਜ਼ ਹੈ ਜ਼ਖਮੀ ਪੈਰ ਇਹਨਾਂ ਹੱਥਾਂ ਤੇ ਰੱਖ ਤੇਰੀ ਬੇ ਔਲਾਦ ਨਿੱਕੀ ਭੈਣ ਸ਼ਬੀਰਾ ਦਾ ਕਿਹੜੀਆਂ ਭੈਣਾਂ ਜਿਹੜੀਆਂ ਫੇਰਾਵਾਂ ਨੂੰ ਸਵਾਰ ਕਰੇਗੀਆਂ ਆਵਾਜ਼ ਵਧਾਓ ਜੀ ਥੋੜ੍ਹੀ ਜੋਰ ਕਿਹੜੀਆਂ ਭੈਣਾਂ ਨੀਤੋ ਬਣਾਵੇ ਆ ਜਿਹੜੀਆਂ ਫੇਰਾਵਾਂ ਨੂੰ ਘੋੜਿਆਂ ਤੇ ਸਵਾਰ ਕਰੇਗੀਆਂ ਬੀਬੀ ਰੋਕ ਕੇ ਫਰਮਾਇਆ ਹੁਸੈਨ ਕਰੀਮਾ ਮਾਂ ਦਾ ਪੁੱਤ ਨੇ ਇੱਕ ਗੱਲ ਦਾ ਜਵਾਬ ਦੇ ਨਿੱਕੀਆਂ ਭੈਣਾਂ ਹੁੰਦੀਆਂ ਕੌਣ ਗਰੀਬਾਂ ਦਾ ਨਿੱਕੀਆਂ ਭੈਣਾਂ ਥੀਆਂ ਦੀ ਜਾ ਫਿਰਾ ਦਾ ਪੈਰ ਚਮਕਿਆ ਦੀ ਬਦ ਸਾਡਾ ਬਾਬਾ ਵੀ ਤੋਂ ਸਾਡੀ ਮਾਂ ਵੀ ਤੋਂ ਹੁਸੈਨ ਕੱਲੀਆਂ ਰਹਿ ਗਈਆਂ ਹੁਸੈਨ ਕਿਹੜੀ ਧੀ ਹੈ ਜਿਹਦੇ ਸਾਹਮਣੇ ਪਿਓ ਕੁੱਸਦਾ ਪਿਆ ਹੋਵੇ ਧੀ ਚੁੱਪ ਕਰਕੇ ਵੇਦੀ ਜੋ ਅਸਾਂ ਪਿਓ ਦਾ ਕਾਬਾ ਛੱਡਿਆ ਤੇਰੇ ਵਾਸਤੇ ਅਸਾਂ ਮਾਂ ਦੀ ਕਬਰ ਛੱਡੀ ਬੜੇ ਵਸ ਲਾਏ ਨੇ ਨਹੀਂ ਜੋ ਬਚਦਾ ਮੈਂ ਕੋਸ਼ਿਸ਼ ਕਰਦੀ ਹਾਂ ਕਿਵੇਂ ਜ਼ਿੰਦਗੀ ਚ ਪਹਿਲੀ ਦਫਾ ਬਤੂਲ ਦੀ ਨਿੱਕੀ ਧੀ ਸਰ ਤੇ ਚਾਦਰ ਲਾਈ ਮੌਤ ਦਾ ਸੰਗਲਾ ਬਣ ਕੇ ਉੱਥੇ ਆਈ ਹੈ ਜਿੱਥੇ ਗਾਜ਼ੀ ਦਾ ਫਜ਼ਲ ਕੁਰਾਨ ਤੇ ਪੜਦਾ ਛੋਲੀ ਬਿਠਾ ਕੇ ਵੀ ਫਜ਼ਲ ਜਾਗ ਮਾਂ ਸਵਾਲਨ ਬਣਾਈ ਹੈ ਮਾਂ ਹੁਕਮ ਕਰ ਪਰ ਮੈਂ ਹੁਕਮ ਵਸ ਦਿਆਂ ਮੈਂ ਉਹਨਾਂ ਮੈਂ ਵਸ ਦੀ ਨਾ ਫਜ਼ਲ ਇਸ ਘੋੜੇ ਤੇ ਚੜ ਮਦੀਨੇ ਲਗਾ ਦਿਆ ਮੇਰੇ ਨਾਨੇ ਦੀ ਕਬਰ ਤੇ ਹਨਫੀਆ ਫਿਰਾ ਕੁਰਾਨ ਪੜਦਾ ਉਸ ਵੰਜ ਹਨਫੀਆ ਨੂੰ ਆਖ ਨਿੱਕੀ ਭੈਣ ਪਿਆ ਦੀ ਜਲਦੀ ਆ ਸਾਡਾ ਗਾਜ਼ੀ ਕੁਛ ਬੋਲ ਜਿਹੜਾ ਥੱਗਿਆ ਨਾ ਨਸੀਬ ਹੈ ਮਸਾਇਨ ਨੇ ਹੁਣ ਬਣਨਾ ਜਿਹੜਾ ਥੱਗਿਆ ਨਸੀਬ ਪਰ ਮੈਂ ਗਾਜ਼ੀ ਕੁਛ ਵੀ ਹੈ ਮਾਂ ਭੈਣ ਦਾ ਬੁਰਖਾ ਬਚਦਾ ਹੀ ਮਾਂ ਹੁਸੈਨ ਬਚਦਾ ਫਜ਼ਲ ਇਮਾਮ ਅਲ ਹਾਕ ਕਹਿੰਦਾ ਮਾਂ ਦਾ ਵਾਸਤੇ ਹੀ ਅੱਜ ਫਿਰਾ ਨੂੰ ਨਾ ਬੁਲਾ ਆਪਣਾ ਫਿਰਾ ਖੈਮੇ ਲੈ ਫਿਰਾ ਤੋਂ ਤਲਵਾਰ ਮੈਂ ਲੈ ਦੇ ਇਹ 9 ਲੱਖ ਜਾਣੇ ਤੇਰੇ ਗਾਜ਼ੀ ਦਾ ਪੁੱਤਰ ਜਾਣੇ ਅੱਬਾਸ ਦੀ ਲਾਸ਼ ਹਲ ਗਈ ਹੈ ਹੌਲੇ ਹੌਲੇ ਆਵਾਜ਼ ਇਹ ਮਰਹਬਾ ਆਓ ਮੇਰਾ ਗੁਫਾ ਮਾਲਾ ਬਚਣਾ ਸ਼ਬੀਰ ਟਿੱਪੇ ਤੋਂ ਲੈ ਕੇ ਫਰਮਾਇਆ ਫਜ਼ਲ ਜੇ ਜੰਗ ਲੜਨੀ ਹੋਵੇ ਆ ਮੇਰੀ ਸਕੀਨਾ ਨਾਲ ਰਹੋ ਅਗਰ ਮੈਂ ਜੰਗਾਂ ਲੜਨੀਆਂ ਹੋਵਾਂ ਨਾ ਜੰਗਲੇ ਚ ਮੇਰੀਆਂ ਭੈਣਾਂ ਨਾਲ ਨਾ ਹੋਣ ਮੈਂ ਜੰਗ ਨਹੀਂ ਲੜਨੀ ਮੈਂ ਤਾਂ ਕਲਮਾ ਬਚਾਉਣਾ ਸ਼ਬੀਰ ਘੋੜੇ ਦੇ ਕੋਲ ਆ ਕੇ ਮਾਤਮਿਓ ਜਿਤਨਾ ਰੋ ਸਕਦਾ ਏ ਉਤਨਾ ਘਾਟੇ ਇਹ ਸਤਰ ਤੇ ਪਹਿਲਾ ਮੌਕਾ ਕਰਬਲਾ ਦੇ ਮੈਦਾਨ ਦਾ ਇਹ ਵੇ ਸ਼ਬੀਰ ਬਾਗ ਚ ਹੱਥ ਪਾ ਕਹਿੰਦੇ ਨੇ ਹਰ ਕੈਦੀ ਜੋ ਮਾਂ ਸਵਾਰ ਕਰਾਇਆ ਅੱਜ ਕਦੀ ਮੇਰੀ ਮਾਂ ਜ਼ਹਰਾ ਹੋਵੇ ਫਿਜ਼ਾ ਦੀ ਨਿਗਾਹ ਪਈ ਏ ਤੜਪ ਕੇ ਉੱਠੀ ਏ ਜ਼ੈਨਬ ਫੱਜ ਰਿਹਾ ਓ ਇੱਕ ਮਾਂ ਦੀ ਯਾਦ ਆ ਗਈ ਸੀ ਜ਼ਹਰਾ ਦੀ ਥੀ ਤਲੀਆਂ ਪੈ ਕੇ ਉੱਠੀ ਏ ਫੱਜ ਪਈ ਏ ਐਨ ਵਾਗ ਚ ਹੱਥ ਪਾ ਕੇ ਦੀ ਚਾੜਾ ਮੈਂ ਮਾਂ ਜ਼ਹਰਾ ਭਰ ਕੇ ਚੜਾ ਬਣਾਈ ਸ਼ਬੀਰ ਭੈਣ ਦਾ ਵਸ ਨਹੀਂ ਲੱਗਦਾ ਜ਼ੈਨਬ ਜਬਲਾ ਚ ਰੋ ਮਰਦੇ ਮੇਰੇ ਦਿਲ ਤੇ ਖੰਜਰ ਪੇ ਚੱਲਦਾ ਮੈਂ ਮੁਹੰਮਦ ਦੇ ਪੁੱਤ ਦਾ ਜਨਾਜ਼ਾ ਮੰਗਵਾਉਣਾ ਮਾਂ ਤਮੀਆਂ ਮੈਨੂੰ ਨਹੀਂ ਪਤਾ ਮਾਂ ਚੜ੍ਹਾਇਆ ਹੈ ਜਾਂ ਜਬਰੀਲ ਚੜ੍ਹਾਇਆ ਹੈ ਜਾਂ ਨਜਫ ਚ ਬਾਬੇ ਚੜ੍ਹਾਇਆ ਹੁਸੈਨ ਘੋੜਾ ਟੋਲ ਘੋੜਾ 4 ਕਦਮਾਂ ਤੇ ਗਿਆ ਘੋੜਾ ਰੁਕ ਗਿਆ ਹੈ ਗਰੀਬਾਂ ਦਾ ਘੋੜਾ ਟੁੱਟਦਾ ਕੋਈ ਨਹੀਂ ਹੱਥ ਮਾਰਾ ਮੇਰੀ ਮਜਬੂਰੀ ਬਣ ਗਈ ਹੈ ਇੱਕ ਵਾਰ ਮੇਰੇ ਪੈਰਾਂ ਸ਼ਬੀਰ ਬੈਠਾ ਹੈ 4 ਸਾਲਾਂ ਦੀ ਧੀ ਰਵਾਨ ਖੁੱਲੇ ਆਏ ਛੋਲੀ ਬੈਠਾ ਪਿਆਰੀ ਘੋੜਾ ਨਾ ਲੈ ਜਾਇਆ ਉਹ ਮੇਰੇ ਬਾਬੇ ਮਾਰਿਆ ਵਜਰਾਏ ਮੇਰੇ ਸ਼ਿਮਰ ਤਬਾ ਚਵਾਲ ਰੋ ਲਵੇ ਰੋ ਲਵੇ ਰੋ ਲਵੇ ਰੋ ਲਵੇ ਆਵਾਜ਼ਾਂ ਦਾ ਮੈਂ ਸ਼ਾਮ ਦੇ ਰਹਾ ਚ ਰੋਲ ਵਜਰਾਏ ਮੈਂ ਬਲਾਰ ਵਜਰਾਏ ਦਰਬਾਰਾ ਰੋਲ ਉਹ ਮਾਤਮੀਓ ਸ਼ਬੀਰ ਘੋੜੇ ਤੇ ਰੱਖੇ ਗਰੀਬ ਗਰੀਬਾ ਦਾ ਹਰ ਅੱਲਾ ਦੇ ਹਵਾਲੇ ਪੜਾ ਸਤਰ ਮਾਤਮੀਆਂ ਮੇਰੀ ਹਿੰਮਤ ਕੋਈ ਬਰਦਾਸ਼ਤ ਨਾ ਕਰ ਸਕਸੇ ਮਾਤਮੀਆਂ ਦਾ ਥਰੇ ਰਹਵਾ ਗਿਲਾ ਸ਼ਰੀ ਅਕਬਰ ਦਾ ਥਰੇ ਪਿਆ ਮੈਦਾਨ ਚਾਹ ਗਰੀਬ ਪਰ ਹੈ ਅੱਲਾ
Thank you.